ਪਹਿਲਾਂ ਡੁੱਬੇ ਨੂੰ ਲੋਕੀ ਬਚਾਉਂਦੇ ਸੀ, ਅੱਜ ਡੁੱਬੇ ਨੂੰ ਡੁੱਬਣ ਦਿੰਦੇ ਤੇ ਨਾਲ ਵੀਡੀਓ ਬਣਾਉਂਦੇ ਵੀ। ਟਪੋਰੀ ਹੁੰਦਾ ਨਾ, ਟਪੋਰੀ ਵਾਂਗੂ ਜਿਵੇਂ ਮੂੰਹ ਚੋਂ ਗਾਲਾਂ ਨਿਕਲੀਆਂ, ਮੰਦੇ ਸ਼ਬਦ ਨਿਕਲੇ। ਇੱਕ ਦੋ ਲੋਕ ਇੱਦਾਂ ਦੇ ਹੁੰਦੇ ਆ ਜਿਹੜੇ ਉਹ ਡਿਸਟਰਬ ਕਰ ਰਹੇ ਹੁੰਦੇ ਤੁਹਾਨੂੰ ਆ ਕੇ, ਹੈ ਨਾ, ਵਾਰ ਵਾਰ ਡਿਸਟਰਬ ਕਰ ਰਹੇ ਹੁੰਦੇ ਆ, ਅਤੇ ਉੱਥੇ ਥੋੜ੍ਹਾ ਜਿਹਾ ਕਈ ਵਾਰੀ ਐਂ ਲੱਗਦਾ ਕਿ ਯਾਰ ਕਾਹਦੇ ਵਾਸਤੇ ਇੱਥੇ ਇਹਨਾਂ ਦਾ ਕਰੀ ਜਾਂਦੇ ਤੁਸੀਂ। ਜਦੋਂ ਸਾਡੇ ਕਿੱਤੇ ਦੀ ਰਿਸਪੈਕਟ ਨਹੀਂ ਸਾਹਮਣੇ ਕਰ ਰਿਹਾ ਹੁੰਦਾ ਕੋਈ, ਉਸ ਚੀਜ਼ ਨੂੰ ਸਤਿਕਾਰ ਨਹੀਂ ਦੇ ਰਿਹਾ ਹੁੰਦਾ, ਉਸ ਵੇਲੇ ਥੋੜ੍ਹਾ ਜਿਹਾ ਮਨ ਨੂੰ ਗੁੱਸਾ। ਤੁਸੀਂ ਹਮੇਸ਼ਾ ਹੱਸਦੇ ਰਹਿੰਦੇ ਹੋ, ਕਦੀ ਤੁਹਾਨੂੰ ਸਟੇਜ 'ਤੇ ਗੁੱਸਾ ਆਇਆ? ਹਾਂਜੀ, ਬਹੁਤ ਵਾਰੀ। ਮਤਲਬ ਗੁੱਸਾ ਦੇਖੋ ਦੋ ਤਿੰਨ ਚੀਜ਼ਾਂ ਨੇ, ਗੁੱਸਾ ਤਾਂ ਹਰੇਕ ਇਨਸਾਨ ਦੀ ਇੱਕ ਕਹਿ ਲਓ ਉਹਦੇ ਅੰਦਰ ਇੱਕ ਮਾਲਕ ਨੇ ਇੱਕ ਚੀਜ਼ ਭਰੀ ਹੋਈ ਹੈ, ਜਿਵੇਂ ਕਹਿ ਲਓ ਧੁੱਪ ਆ, ਛਾਂ ਆ, ਸੱਚ ਆ। ਗੁੱਸਾ ਵੀ ਹਰ ਇਨਸਾਨ ਨੂੰ ਆਉਂਦਾ, ਜੇ ਕੋਈ ਕਹਿੰਦਾ ਕਿ ਮੈਨੂੰ ਗੁੱਸਾ ਨਹੀਂ ਆਉਂਦਾ ਤਾਂ ਉਹ ਝੂਠ ਬੋਲਦਾ। ਸਮਟਾਈਮ ਕੀ ਹੁੰਦਾ ਕਿ ਤੁਹਾਨੂੰ ਬਹੁਤ ਵਧੀਆ ਫੈਮਿਲੀ ਜਾਂ ਪਰਿਵਾਰ, ਜਿਹੜੇ ਪਰਿਵਾਰ 'ਚ ਗਏ ਹੋਣੇ ਆ, ਜਿੱਥੇ ਵੀ ਅਸੀਂ ਸ਼ੋਅ ਕਰਨ ਗਏ ਹੋਣੇ ਆ, ਬਹੁਤ ਵਧੀਆ ਰਿਸਪੋਂਸ ਮਿਲਦਾ ਹੁੰਦਾ। ਇੱਕ ਦੋ ਲੋਕ ਇੱਦਾਂ ਦੇ ਹੁੰਦੇ ਆ ਜਿਹੜੇ ਉਹ ਡਿਸਟਰਬ ਕਰ ਰਹੇ ਹੁੰਦੇ ਤੁਹਾਨੂੰ ਆ ਕੇ, ਹੈ ਨਾ, ਵਾਰ ਵਾਰ ਡਿਸਟਰਬ ਕਰ ਰਹੇ ਹੁੰਦੇ ਆ, ਅਤੇ ਉੱਥੇ ਥੋੜ੍ਹਾ ਜਿਹਾ ਕਈ ਵਾਰੀ ਐਂ ਲੱਗਦਾ ਕਿ ਯਾਰ ਕਾਹਦੇ ਵਾਸਤੇ ਇਹਨਾਂ ਦਾ ਕਰੀ ਜਾਂਦੇ ਤੁਸੀਂ। ਪਰ ਫਿਰ ਉੱਥੇ ਵੀ ਅਸੀਂ ਗੁੱਸਾ ਦਿਖਾ ਨਹੀਂ ਸਕਦੇ, ਗੁੱਸਾ ਆਉਂਦਾ ਪਰ ਗੁੱਸੇ ਨੂੰ ਸ਼ਾਂਤ ਕਰਨਾ। ਕਈ ਵਾਰੀ ਹੁੰਦਾ ਹੈ ਕਿ ਉਹ ਵਾਇਰਲ ਹੋ ਜਾਂਦੀ ਹੈ, ਉਹ ਚੀਜ਼ ਵੀਡੀਓਸ ਵਾਇਰਲ ਹੋ ਜਾਂਦੀ ਹੈ। ਅੱਜ ਕੱਲ੍ਹ ਤਾਂ ਕੁਛ ਵੀ ਵਾਇਰਲ ਹੋ ਰਿਹਾ ਜੀ, ਅੱਜ ਕੱਲ੍ਹ ਤਾਂ ਦੇਖੋ, ਅੱਜ ਕੱਲ੍ਹ ਤਾਂ ਮੈਂ ਅੱਜ ਟਾਈਮ ਉਹ ਆ ਗਿਆ ਕਿ ਪਹਿਲਾਂ ਡੁੱਬੇ ਨੂੰ ਲੋਕ ਬਚਾਉਂਦੇ ਸੀ, ਅੱਜ ਡੁੱਬੇ ਨੂੰ ਡੁੱਬਣ ਦਿੰਦੇ ਅਤੇ ਨਾਲ ਵੀਡੀਓ ਬਣਾਉਂਦੇ ਵੀ ਚਲੋ ਚਾਰ ਸ਼ੇਅਰ ਆਉਣਗੇ, ਚਾਰ ਤਾਂ ਇਹ ਸਾਰੀਆਂ ਜਿਹੜੀਆਂ ਚਾਰ ਲਾਈਕਸ ਆਉਣਗੇ, ਸ਼ੇਅਰਿੰਗ ਹੋਊਗੀ ਇਸ ਵੀਡੀਓ ਦੀ। ਸੋ ਇਹ ਜਿਹੜਾ ਸਾਡੇ ਸਮਾਜ ਦੇ ਵਿੱਚ ਇਹ ਤ੍ਰਾਸਦੀ ਸਮਝ ਲਓ ਤੁਸੀਂ। ਪਰ ਇਹਦਾ ਭਾਅ ਜੀ ਮੇਨ ਕਾਰਨ ਕਿ ਤੁਸੀਂ ਸਮਝਦੇ ਹੋ ਕਿ ਲੋਕਾਂ ਨੂੰ ਅਜਿਹਾ ਕਰਕੇ ਮਿਲਦਾ ਕੀ ਹੈ, ਕਿਸੇ ਦੀ ਵੀਡੀਓ ਵਾਇਰਲ ਜਾਣੇ? ਇਹ ਤਾਂ ਦੇਖੋ ਸਾਨੂੰ 10 ਸਾਲ ਪਿੱਛੇ ਜਾਣਾ, 10-15 ਸਾਲ ਪਿੱਛੇ ਜਾਣਾ ਪਊਗਾ, ਉਸ ਜਨਰੇਸ਼ਨ ਦੇ ਹਾਣੀ ਬਣਨਾ ਪਏਗਾ। ਉਹ ਜਿਹੜੀ ਜਨਰੇਸ਼ਨ ਆ ਉਹ ਕੀ ਸੋਚ ਕੇ ਸਾਰਾ ਕੁਛ ਕਰਦੀ ਹੈ, ਰੱਬ ਜਾਣੇ। ਅਤੇ ਸਟੇਜ 'ਤੇ ਗੁੱਸਾ ਆਉਣ ਦਾ ਮੇਨ ਵਜ੍ਹਾ ਕੀ ਰਹਿੰਦੀ ਹੈ? ਮੇਨ ਵਜ੍ਹਾ ਡਿਸਟਰਬੈਂਸ ਜਿਹੜੀ, ਦੇਖੋ ਉਹ ਸਾਡੀ ਜੋਬ ਨੂੰ ਕਈ ਵਾਰੀ ਲੋਕ ਨਾ ਜੋਬ ਨਹੀਂ ਸਮਝਦੇ। ਸਾਡੀ ਜੋਬ ਵੀ ਜਿੱਦਾਂ ਇੱਕ ਐਵਰੀਡੇ ਕੋਈ ਬੰਦਾ ਆਫਿਸ ਜਾਂਦਾ, ਤੁਸੀਂ ਆਫਿਸ ਆਉਂਦੇ ਹੋ, ਤੁਸੀਂ ਇੰਟਰਵਿਊ ਕਰਦੇ ਹੋ, ਤੁਹਾਡੀ ਜੋਬ ਆ ਇਹ। ਸੇਮ ਸਾਡੇ ਕੰਮ ਦੇ ਵਿੱਚ ਵੀ ਸਾਡੀ ਜੋਬ ਹੈ। ਪਹਿਲਾਂ ਤਾਂ ਕਈ ਵਾਰੀ ਕਈ ਸੱਜਣ ਇੱਦਾਂ ਦੇ ਹੋਣਗੇ ਕਿ ਵੀ ਉਹ ਜਦੋਂ ਫੋਨ ਕਰਨਗੇ ਤਾਂ ਕਹਿਣਗੇ ਬਈ ਯਾਰ ਸ਼ੋਅ ਕਰਨਾ ਭਾਅ ਜੀ ਆਪਾਂ ਆਹ ਰੇਟ ਆ, ਉਹ ਯਾਰ ਲਾਇਆ ਯਾਰ ਚਾਰ ਗਾਣੇ, ਕਿਹੜੀ ਗੱਲ ਹੈ ਉੱਥੇ। ਉਹਨਾਂ ਨੂੰ ਐਂ ਲੱਗਦਾ ਰਹਿੰਦਾ ਵੀ ਚੱਲ ਗਾਣੇ ਗਾਉਣਾ ਕੋਈ ਸ਼ੌਂਕ ਹੀ ਹੈ, ਸਾਡਾ ਤਾਂ ਕਿੱਤਾ ਇਹ। ਸੋ ਕਿੱਤਾ ਨੂੰ ਜਦੋਂ ਸਾਡੇ ਕਿੱਤੇ ਦੀ ਰਿਸਪੈਕਟ ਨਹੀਂ ਸਾਹਮਣੇ ਕਰ ਰਿਹਾ ਹੁੰਦਾ ਕੋਈ, ਉਸ ਚੀਜ਼ ਨੂੰ ਸਤਿਕਾਰ ਨਹੀਂ ਦੇ ਰਿਹਾ ਹੁੰਦਾ, ਉਸ ਵੇਲੇ ਥੋੜ੍ਹਾ ਜਿਹਾ ਮਨ ਨੂੰ ਗੁੱਸਾ, ਗੁੱਸਾ ਨਹੀਂ ਮਤਲਬ ਇੱਕ ਕਹਿ ਲਓ ਰੋਸ ਮਨ ਦੇ ਵਿੱਚ ਪੈਦਾ ਹੁੰਦਾ। ਸੋ ਕਿਉਂਕਿ ਅਸੀਂ ਆਪਣੇ ਕੰਮ ਲਈ ਇਮਾਨਦਾਰ ਹਾਂ, ਇਮਾਨਦਾਰੀ ਨਾਲ ਆਪਣਾ ਕੰਮ ਕਰਦੇ ਹੁੰਦੇ ਹਾਂ। ਕਈ ਵਾਰੀ ਅਗਲੇ ਨੂੰ ਲੱਗਦਾ ਹੁੰਦਾ ਚੱਲ ਗਾਇਕ ਹੀ ਹੈ, ਗਾ ਹੀ ਰਿਹਾ, ਅੱਡੀ ਕਿਹੜੀ ਗੱਲ ਹੈ। ਸੋ ਉਸ ਹਰੇਕ ਦੇ ਕਿੱਤੇ ਦੀ ਰਿਸਪੈਕਟ ਕਰਨੀ ਜ਼ਰੂਰੀ ਹੈ। ਅੱਜ ਤੱਕ ਦਾ ਕੋਈ ਅਜਿਹਾ ਮਤਲਬ ਮੂਮੈਂਟਸ ਜਿਹੜਾ ਮਤਲਬ ਜਿਸ 'ਤੇ ਗੁੱਸਾ ਆਇਆ ਸੀਗਾ ਪ੍ਰੀਤ ਹਰਪਾਲ ਨੂੰ, ਔਰ ਜਿੱਥੇ ਉਹਨੇ ਕਾਬੂ ਵੀ ਕਰਨ ਦੀ ਬਹੁਤ ਕੋਸ਼ਿਸ਼ ਕੀਤੀ ਕਿ ਨਹੀਂ ਮੈਂ ਕਰਨਾ ਨਹੀਂ ਆ? ਬਹੁਤ ਵਾਰੀ ਇੱਦਾਂ ਦੇ ਚਾਂਸ ਹੋਏ, ਪਰ ਇੱਕ ਵਾਰੀ ਅਸੀਂ ਸਿਰਸੇ ਗਏ ਸੀਗੇ, 4-5 ਸਾਲ ਪੁਰਾਣੀ ਗੱਲ ਹੋਊਗੀ, ਅਤੇ ਉੱਥੇ ਚੰਗਾ ਭਲਾ ਬੰਦਾ ਸੀ, ਮਤਲਬ ਫੈਮਿਲੀ ਵੀ ਬਹੁਤ ਹੀ ਵਧੀਆ ਸੀ, ਔਰ ਉਹਨਾਂ ਨੇ ਬਹੁਤ ਸਤਿਕਾਰ ਰਿਸਪੈਕਟ ਕੀਤਾ ਸਾਡਾ। ਜਿਹੜੇ ਜਿਹਨਾਂ ਦੇ ਘਰ ਵਿਆਹ ਸੀਗਾ ਉਹ ਫੈਮਿਲੀ ਬਹੁਤ ਵਧੀਆ ਸੀਗੀ, ਰਿਪਿਊਟਡ ਲੋਕ ਸੀਗੇ ਉਸ ਏਰੀਏ ਦੇ ਉਹ, ਅਤੇ ਇੱਕ ਉਹਨਾਂ ਦੇ ਵਿੱਚੋਂ ਬੰਦਾ ਸੀ, ਪਤਾ ਨਹੀਂ ਉਹਨਾਂ ਦੇ ਰਿਸ਼ਤੇਦਾਰ ਕੋਈ ਨੇੜੇ ਦਾ ਰਿਸ਼ਤੇਦਾਰ ਹੋਊਗਾ, ਉਹ ਕਹਿੰਦਾ ਜੀ ਤੁਸੀਂ ਥੱਲੇ ਆ ਕੇ ਆਓ। ਫਿਰ ਮੈਂ ਉਹਨਾਂ ਨੂੰ ਕਿਹਾ ਕਿ ਸਾਡੇ ਨਾਲ ਮੁੰਡੇ ਹੁੰਦੇ ਆ, ਜੇ ਮੈਂ ਥੱਲੇ ਜਾਊਂਗਾ ਉਹ ਉਹਨਾਂ ਦੀ ਜੋਬ ਆ, ਉਹ ਵੀ ਥੱਲੇ ਜਾਣਗੇ, ਬਾਉਂਸਰ ਵਗੈਰਾ ਇਹ ਉਹ, ਹੈ ਨਾ, ਆਪਣੀ ਫੈਮਿਲੀ ਸਾਰੀ ਭੰਗੜਾ ਪਾ ਰਹੀ ਹੈ ਅਤੇ ਕੁੜੀਆਂ ਵੀ ਵੇਚਣੇ, ਅਤੇ ਮੈਂ ਕਿਹਾ ਮੈਂ ਚਾਹੁੰਦਾ ਨਹੀਂ ਗਾ ਕਿ ਉਹਨਾਂ ਨੂੰ ਡਿਸਟਰਬੈਂਸ ਹੋਵੇ ਕਿਸੇ ਤਰੀਕੇ ਦੀ, ਅਤੇ ਵੀ ਮੈਨੂੰ ਤੁਸੀਂ ਮੇਰਾ ਕੰਮ ਕਰ ਲੈਂਦੇ ਹੋ, ਤੁਸੀਂ ਆਪਣਾ ਕੰਮ ਕਰੋ, ਤੁਸੀਂ ਭੰਗੜਾ ਪਾਓ ਆਪਣਾ, ਨਾ ਚਲੋ। ਉਹਨੇ 2-3 ਵਾਰੀ 4 ਵਾਰੀ ਮੈਨੂੰ ਇਸ਼ਾਰਾ ਜਿਹਾ ਕੀਤਾ ਵੀ ਆ ਜਾ ਥੱਲੇ, ਤੂੰ ਆ ਥੱਲੇ ਆ ਕੇ ਭੰਗੜਾ ਪਾ, ਮੈਂ ਨਹੀਂ ਗਿਆ ਥੱਲੇ, ਮੈਂ ਉਹਨੂੰ ਇਗਨੋਰ ਕਰਨਾ ਸ਼ੁਰੂ ਕੀਤਾ। ਅਤੇ ਜਦੋਂ ਸਟੇਜ ਖਤਮ ਹੋਈ ਉਸ ਤੋਂ ਬਾਅਦ ਉਹ ਬੰਦਾ ਸਟੇਜ 'ਤੇ, ਮਤਲਬ ਮੈਨੂੰ ਨਹੀਂ ਪਤਾ ਸੀ ਵੀ ਸਟੇਜ 'ਤੇ ਆ ਚੁੱਕਿਆ, ਉਹ 2-4 ਬੰਦੇ ਨਾਲ ਲੈ ਕੇ ਸਟੇਜ 'ਤੇ ਆ ਗਿਆ, ਅਤੇ ਉੱਥੇ ਥੋੜ੍ਹੀ ਉਹਨਾਂ ਨੇ ਵਧੀ ਕੀ ਕਰਨੀ ਸ਼ੁਰੂ ਕਰਤੀ, ਹੈ ਨਾ। ਉੱਥੇ ਇੱਕਦਮ ਮੈਨੂੰ ਪਤਾ ਨਹੀਂ ਲੱਗਿਆ ਵੀ ਮਤਲਬ ਗੁੱਸਾ ਇਹਨੂੰ ਕਿਹੜੀ ਗੱਲ ਦਾ ਆਇਆ, ਫਿਰ ਮੈਨੂੰ ਲੱਗਿਆ ਕਿ ਸ਼ਾਇਦ ਆਪਾਂ ਥੱਲੇ ਨਹੀਂ ਗਏ, ਮੇ ਬੀ ਉਸ ਚੀਜ਼ ਦਾ ਨਾ ਇਹਦੇ ਮਾਇੰਡ 'ਚ ਹੋਵੇ ਵੀ ਕਈ ਵਾਰੀ ਅਗਲੇ ਨੂੰ ਲੱਗਦਾ ਹੁੰਦਾ ਕਿ ਯਾਰ ਮੇਰੀ ਇਨਸਲਟ ਕੀਤੀ ਹੈ, ਮੇਰੀ ਗੱਲ ਨਹੀਂ ਮੰਨੀ ਇਹਨੇ। ਉੱਥੇ ਫਿਰ ਮੈਨੂੰ ਬਹੁਤ, ਉੱਥੇ ਤਾਂ ਮਤਲਬ 10-15 ਮਿੰਟ ਅਸੀਂ ਰੁਕ ਕੇ, ਫਿਰ ਪਤਾ ਨਹੀਂ ਉਦੋਂ ਕੀ ਮਤਲਬ ਕਹਿ ਲਓ
ਇੱਕ ਟਪੋਰੀ ਹੁੰਦਾ ਨਾ, ਟਪੋਰੀ ਵਾਂਗੂ ਜਿਵੇਂ ਮੂੰਹ 'ਚੋਂ ਗਾਲਾਂ ਨਿਕਲੀਆਂ, ਮੰਦੇ ਸ਼ਬਦ ਨਿਕਲੇ, ਫਿਰ ਮੈਂ 2-3 ਦਿਨ ਅਪਸੈਟ ਵੀ ਰਿਹਾ ਕਿ ਨਹੀਂ ਯਾਰ ਮੈਨੂੰ ਇੱਦਾਂ ਨਹੀਂ ਬੋਲਣਾ ਚਾਹੀਦਾ ਸੀ। ਚਲੋ ਉਹਦੀ ਸੋਚ ਉੱਦਾਂ ਦੀ ਹੈ ਅਤੇ ਆਪਾਂ ਵੀ ਉੱਦਾਂ ਦੇ ਹੋ ਗਏ। ਸੋ ਇਹ ਉਹ 4-5 ਸਾਲ ਹੋ ਗਿਆ, ਪਰ ਉਸ ਤੋਂ ਬਾਅਦ ਮੈਂ ਹਮੇਸ਼ਾ ਹੀ ਆਪਣੇ ਆਪ 'ਤੇ ਕੰਟਰੋਲ ਹੀ ਰੱਖਿਆ। ਪਰ ਫਿਰ ਵੀ ਟੈਕਲ ਕਿਵੇਂ ਆਪਾਂ ਉਹਨਾਂ ਨੂੰ ਕਰ ਸਕਦੇ? ਕਈ ਵਾਰ ਹੁੰਦਾ ਕਿ ਤੁਹਾਡੇ ਤੋਂ ਇਲਾਵਾ ਵੀ ਤੁਸੀਂ ਟੈਕਲ ਨਹੀਂ ਕਰ ਸਕਦੇ, ਨਹੀਂ ਕਰ ਸਕਦੇ, ਨਹੀਂ। ਕਈਆਂ ਦੀ ਨੇਚਰ ਇੱਦਾਂ ਦੀ ਹੈ, ਮੈਂ ਕੋਈ ਇੱਦਾਂ ਦਾ ਸ਼ਬਦ ਨਹੀਂ ਯੂਜ਼ ਕਰਨਾ ਚਾਹੁੰਦਾ, ਕਈਆਂ ਦਾ ਸੁਭਾਅ ਇੱਦਾਂ ਦਾ, ਉਹਨਾਂ ਨੂੰ ਤੁਸੀਂ ਟੈਕਲ ਨਹੀਂ ਕਰ ਸਕਦੇ। ਉਹਨਾਂ ਨੂੰ ਸਿਰਫ ਤੁਸੀਂ ਹੱਥ ਜੋੜ ਸਕਦੇ ਹੋ ਵੀ ਯਾਰ ਤੂੰ ਜਾ, ਤੂੰ ਵੱਡਾ ਸੀ ਛੋਟੇ। ਆਡੀਅੰਸ ਮੰਨਦੀ ਨਹੀਂ ਹੈ ਤੁਹਾਡੇ ਕਹਿਣ ਦਾ ਫਾਇਦਾ ਹੈ ਸਮ ਟਾਈਮ। ਫਿਰ ਉਸ ਜਿਹੜੇ ਮੈਂ ਇੰਸੀਡੈਂਸ ਦੀ ਗੱਲ ਕਰ ਰਿਹਾ, ਉਸ ਤੋਂ ਅਗਲੇ ਦਿਨ ਸਾਡਾ ਅੰਮ੍ਰਿਤਸਰ ਸ਼ੋਅ ਸੀਗਾ, ਉੱਥੇ ਮੈਂ ਸ਼ੋਅ ਕਰ ਰਿਹਾ ਸੀਗਾ ਅਤੇ ਮੇਰੇ ਖਿਆਲ ਮੈਂ ਕਿਹਾ 4 ਜਾਂ 5 ਗਾਣਿਆਂ ਤੋਂ ਬਾਅਦ ਇੱਕ ਬੰਦਾ ਉੱਠ ਕੇ ਆਇਆ, ਉਹਨੇ ਉਹਦੇ ਗਲ 'ਚ ਚੇਨੀ ਸੀ, ਉਹਨੇ ਮੈਨੂੰ ਲਾ ਕੇ ਮੇਰੇ ਗਲ 'ਚ ਪਾ ਦਿੱਤੀ, ਫਿਰ ਉਹਦੇ ਇੱਕ ਉਹਨੇ ਰਿੰਗ ਪਾਈ ਹੋਈ ਸੀ, ਉਹਨੇ ਲਾ ਕੇ ਪਾ ਦਿੱਤੀ, ਕਹਿੰਦਾ ਯਾਰ ਭਾਅ ਜੀ ਮੈਂ 5-6 ਗਾਣੇ ਤੁਹਾਡੇ ਸੁਣਨ ਤੋਂ ਬਾਅਦ ਯਾਰ ਮੈਨੂੰ ਲੱਗਿਆ ਕਿ ਬੰਦਾ ਬਹੁਤ ਹੀ ਵਧੀਆ ਪਰਫੋਰਮਰ ਹੈ, ਅਤੇ ਉਹਨੇ ਬੜਾ ਸਤਿਕਾਰ ਕੀਤਾ ਸਿਰਫ 12-14 ਘੰਟਿਆਂ ਦੇ ਫਰਕ ਦੇ ਨਾਲ। ਸੋ ਸਾਨੂੰ ਹਰੇਕ ਸਟੇਜ ਦੇ ਉੱਤੇ ਅਲੱਗ ਤਰ੍ਹਾਂ ਦੇ ਲੋਕ ਮਿਲਦੇ ਆ ਹਰ ਵਾਰ। ਇੱਕ ਦਿਨ ਪਹਿਲਾਂ ਸਾਨੂੰ ਐਂ ਲੱਗਿਆ ਕਿ ਯਾਰ ਇਹ ਕਿਹੜੇ ਕੰਮ 'ਚ ਪੈ ਗਏ ਆ, ਹੈ ਨਾ, ਇਹ ਕੰਮ ਨਾਲ ਕੋਈ ਹੋਰ ਕੰਮ ਕਰ ਲਓ ਤਾਂ ਬੈਟਰ ਹੈ। ਫਿਰ ਅਗਲੇ ਦਿਨ ਲੱਗਿਆ ਕਿ ਨਹੀਂ ਯਾਰ ਇਹੀ ਵਧੀਆ, ਇਹ 'ਚ ਮੁੰਦਰੀ ਪੈ ਗਈ ਹੈ, ਮਤਲਬ ਮੁੰਦਰੀ ਪੈ ਗਈ ਹੈ, ਮੁੰਦਰੀ ਤੋਂ ਵੱਡੀ ਜਿਹੜੀ ਰਿਸਪੈਕਟ ਆ ਜੀ, ਇਹ ਮੁੰਦਰੀ ਦੇ ਮੁੰਦਰੀ 'ਚ ਇੰਨੀ ਮੈਂ ਉਹਨਾਂ ਨੂੰ ਹੱਥ ਬੰਨ ਕੇ ਵਾਪਸ ਕਰਤੀ, ਪਰ ਜਿਹੜੀ ਮੈਂ ਉੱਥੋਂ ਸਤਿਕਾਰ ਅਤੇ ਮੋਹ ਪਿਆਰ ਲੈ ਕੇ ਆਇਆ ਉਹ ਅੱਜ ਤੱਕ, ਅੱਜ ਮੈਂ ਜ਼ਿਕਰ ਕਰ ਰਿਹਾ 5 ਸਾਲ ਬਾਅਦ ਵੀ ਉਸ ਚੀਜ਼, ਇਹੀ ਚੀਜ਼ ਆ ਜਿਹੜੀ ਕਮਾਈ ਹੈ। ਐਗਜੈਕਟਲੀ। ਸੋ ਇਸ ਕਰਕੇ ਵੱਖਰੇ ਵੱਖਰੇ ਤਰ੍ਹਾਂ ਦੇ ਲੋਕ ਨੇ, ਕੋਈ ਚੰਗਾ ਮਾੜਾ, ਸਭ ਮਾਲਕ ਦੇ ਚੰਗੇ ਬੰਦੇ ਤੇਰੇ ਬੰਦੇ ਜੀ ਜੀ, ਉਹਦੇ ਉਹਦੀ ਸਿਰਜੀ ਹੋਈ ਦੁਨੀਆ, ਅਤੇ ਉਹਨਾਂ ਸਾਰਿਆਂ ਨੂੰ ਪਰਮਾਤਮਾ ਵੈਸੇ ਭਲਾ ਹੀ ਕਰੇ ਸਾਰਿਆਂ ਦਾ, ਪਰ ਐਂ ਵੀ ਸਾਨੂੰ ਫਿਰ ਟੈਕਲ ਕਰਨਾ ਪੈਂਦਾ, ਅਸੀਂ ਵੀ ਇਨਸਾਨ ਹਾਂ, ਕਈ ਵਾਰੀ ਗੁੱਸਾ ਆ ਜਾਂਦਾ ਜੀ।